ਉਹ ਮੇਰੀ ਗੱਲ ਚੱਲ ਰਹੀ ਹੈ ਜੀ। ਮੈਂ ਸੰਗਰੂਰ ਮੈਂ ਸਾਰਾ ਕੁਝ ਪਤਾ ਕਰਾਇਆ ਉਹਦਾ, ਜਿਹੜਾ ਮਤਲਬ ਕੋਡ ਵਗੈਰਾ ਲੈਣਾ ਭੇਜਣ 'ਚ ਕੋਈ ਦਿੱਕਤ ਆਉਂਦੀ ਹੈ? ਨਹੀਂ, ਉਦੋਂ ਪਹਿਲਾਂ 4-5 ਭੇਜ ਚੁੱਕਿਆ ਜੀ ਮੈਂ, ਤੇ ਜਿਹੜੇ ਕਸਟਮਰ ਕੋਲ ਗਏ ਨੇ ਉਹ ਵੀ ਪੂਰੇ ਸੈਟੀਸਫਾਈ ਨੇ। ਜਦੋਂ ਮੈਂ ਸਟਾਰਟਿੰਗ 'ਚ ਘਿਓ ਵੇਚਣਾ ਸ਼ੁਰੂ ਕੀਤਾ ਤਾਂ ਲੋਕਾਂ ਨੇ ਸੀ ਆਹ ਰੇਟ ਨੂੰ ਘਿਓ ਲੈ ਲੂਗਾ ਕੋਈ। ਹੁਣ ਜੇ ਆਪਾਂ ਮੋਸਟਲੀ ਗੱਲ ਪਨੀਰ ਦੀ ਕਰੀਏ, ਮਾਰਕੀਟ ਜਾਓਗੇ ਤੁਹਾਨੂੰ 200-250 ਰੁਪਏ ਪਨੀਰ ਮਿਲੀ ਜਾਂਦਾ ਜੀ, ਪਰ ਤੁਸੀਂ ਘਰੇ ਕੱਢ ਲਓ ਜੀ ਦੁੱਧ ਆਪਦਾ ਲੈ ਕੇ 5 ਤੋਂ 6 ਲੀਟਰ 'ਚ ਪਨੀਰ ਨਿਕਲੂਗਾ ਜੀ। ਤੁਹਾਡਾ ਪਨੀਰ ਕੀ ਰੇਟ ਹੈ? ਅਸੀਂ 500 ਰੁਪਏ ਦਿੰਦੇ ਹਾਂ। ਆਪਾਂ ਕੱਲੇ ਪ੍ਰੋਡਕਟ ਤੇ ਗੱਲ ਕਰਦੇ ਹਾਂ, ਆਪਾਂ ਕਰਦੇ ਹਾਂ ਗੱਲ ਘਿਓ ਤੇ। ਜਿਹੜੀ ਤੁਹਾਡੇ ਡੇਅਰੀ ਫਾਰਮ ਦੀ ਮੈਨੂੰ ਸਭ ਤੋਂ ਖੂਬਸੂਰਤ ਗੱਲ ਇਹ ਲੱਗੀ, ਮੈਨੂੰ ਮੈਂ ਵਾਰੀ ਕਿਹਾ ਕੈਮਰਾ ਮੈਨੂੰ ਵੀ ਆਹ ਜਿਹੜਾ ਹਾਰ ਆ ਗਿਆ ਹਾਂਜੀ ਇਹ ਬਹੁਤ ਮਾਇਨੇ ਰੱਖਦਾ। ਹਾਂਜੀ, ਕੋਈ ਚੀਜ਼ ਵਿਗੜੀ ਉਦੋਂ ਹੈ ਜਦੋਂ ਅਸੀਂ ਤਿਆਰ ਕਰਨ ਦਾ ਤਰੀਕਾ ਉਹਨੂੰ ਬਦਲ ਲਿਆ ਜੀ।